Hello viewers, welcome to my channel. I'm your educator Akashdeep Kaur Prad. Today we will do the next literary terms pertaining to poetry, that is free verse and haiku. Free verse. Free verse is the name given to poetry that does not use any strict meter or rhyme scheme. ਫ੍ਰੀ ਵਰਸ ਉਹ ਪੋਇਟਰੀ ਹੁੰਦੀ ਹੈ, ਉਹ ਪੋਇਮ ਹੁੰਦੀ ਹੈ ਜਿਹਦੇ ਵਿੱਚ ਨਾ ਤਾਂ ਕੋਈ ਸਟ੍ਰਿਕਟ ਮੀਟਰ ਯੂਜ਼ ਕੀਤਾ ਜਾਂਦਾ ਹੈ ਤੇ ਨਾ ਹੀ ਕੋਈ ਸਟ੍ਰਿਕਟਲੀ ਕੋਈ ਇਹ ਹੈ ਕਿ ਰਾਈਮ ਸਕੀਮ ਜ਼ਰੂਰ ਬਣੇ, ਐਵੇਂ ਦੀ ਕੋਈ ਇਹਦੇ ਵਿੱਚ ਕੰਡੀਸ਼ਨ ਨਹੀਂ ਹੁੰਦੀ। Poems written in free verse can have lines of any length from a single word to much longer. ਜਿਹੜੀਆਂ ਫ੍ਰੀ ਵਰਸ ਪੋਇਮ ਦੇ ਵਿੱਚ ਲਾਈਨਸ ਹੁੰਦੀਆਂ ਉਹਨਾਂ ਦੀ ਕੋਈ ਵੀ ਲੈਂਥ ਹੋ ਸਕਦੀ ਹੈ। ਜਿਵੇਂ ਇੱਕ ਲਾਈਨ ਹੈ ਤਾਂ ਉਹਦੇ ਵਿੱਚ ਸਿੰਗਲ ਵਰਡ ਹੈ, ਉਸ ਤੋਂ ਅਗਲੀ ਲਾਈਨ ਹੈ ਤਾਂ it might be much longer, like 12 words ਵੀ ਹੋ ਸਕਦੇ ਹੈ, then 10 words ਹੋ ਸਕਦੇ ਹੈ। ਮਤਲਬ ਉਹਦੇ ਵਿੱਚ ਕੋਈ ਵੀ ਜਿੰਨੇ ਵੀ ਜ਼ਿਆਦਾ ਵਰਡਸ ਵੀ ਹੋ ਸਕਦੇ ਹੈ ਤੇ ਨੈਕਸਟ ਵਿੱਚ ਉਦੋਂ ਘੱਟ ਵਰਡ ਹੋ ਸਕਦੇ ਹੈ। ਇਸ ਤਰ੍ਹਾਂ ਮਤਲਬ ਇਹ ਨਹੀਂ ਹੈਗਾ ਕਿ ਇਹ ਜਿਹੜੀ ਲਾਈਨ ਹੈ ਇਹਦੇ ਵਿੱਚ ਜਿੰਨੇ ਵਰਡਸ ਹੈ ਅਗਲੀ ਲਾਈਨ ਵਿੱਚ ਵੀ ਉਨੇ ਵਰਡਸ ਹੋਣਗੇ। It is an open form of poetry. It uses figurative language like similes, metaphors, alliteration, phrases, etc. ਇਸ ਪੋਇਟਰੀ ਦੇ ਵਿੱਚ ਫਿਗਰੇਟਿਵ ਲੈਂਗੁਏਜ ਮਤਲਬ ਫਿਗਰਸ ਆਫ ਸਪੀਚ ਜਿਵੇਂ ਸਿਮਲੀਸ ਯੂਜ਼ ਕੀਤੀਆਂ ਜਾਂਦੀਆਂ, ਮੈਟਾਫਰਸ, ਐਲੀਟਰੇਸ਼ਨ, ਫਰੇਜ਼ਿਸ। The line in the free verse breaks to create a poetic effect. ਲਾਈਨ ਫ੍ਰੀ ਵਰਸ ਦੇ ਵਿੱਚ ਬ੍ਰੇਕ ਹੋ ਜਾਂਦੀ ਹੈ ਔਰ ਪੋਇਟਿਕ ਇਫੈਕਟ ਉਹਦੇ ਨਾਲ ਹੀ ਆਉਂਦਾ ਹੈ। ਬ੍ਰੇਕ ਕਿਵੇਂ ਹੁੰਦੀ ਹੈ? ਜਿਵੇਂ ਮਤਲਬ ਜਿਹੜੀ ਫ੍ਰੀ ਵਰਸ ਹੈ ਨਾ ਉਹਦੇ ਵਿੱਚ ਹਰੇਕ ਲਾਈਨ ਜਿਹੜੀ ਹੈ ਇਟ ਇਜ਼ ਅ ਯੂਨਿਟ ਇਨ ਇਟਸੈਲਫ, ਉਹਦਾ ਆਪਣਾ ਮੀਨਿੰਗ ਹੁੰਦਾ ਹੈ। ਨੈਕਸਟ ਲਾਈਨ ਜਿਹੜੀ ਹੋਊਗੀ ਇਟ ਵਿਲ ਬੀ ਆ ਯੂਨਿਟ ਇਨ ਇਟਸੈਲਫ, ਇੰਜ ਨਹੀਂ ਹੋਊਗਾ ਵੀ ਇੱਕ ਲਾਈਨ ਦਾ ਮੀਨਿੰਗ ਜਿਹੜਾ ਹੈ ਉਹ ਨੈਕਸਟ ਲਾਈਨ ਤੇ ਪੂਰਾ ਹੋਣ ਨਾਲ ਕਲੀਅਰ ਹੋਵੇ। ਹਰੇਕ ਲਾਈਨ ਦਾ ਆਪਦਾ ਮੀਨਿੰਗ ਪੂਰਾ ਕਲੀਅਰ ਹੋ ਜਾਂਦਾ ਹੈ। ਇਸ ਤਰ੍ਹਾਂ ਨਹੀਂ ਹੈ ਕਿ ਇੱਕ ਲਾਈਨ ਜਿਹੜੀ ਉਹ ਚੱਲੂਗੀ ਫਿਰ ਨੈਕਸਟ ਲਾਈਨ ਦੇ ਵਿੱਚ ਮਤਲਬ ਉਹ ਨੈਕਸਟ ਲਾਈਨ ਦੇ ਵਿੱਚ ਉਹਦੀ ਮੀਨਿੰਗ ਜਿਹੜਾ ਉਹ ਪੂਰਾ ਹੋਊਗਾ। ਇੱਕ ਲਾਈਨ ਵਿੱਚ ਹੀ ਮੀਨਿੰਗ ਪੂਰਾ ਹੋ ਜਾਂਦਾ, ਨੈਕਸਟ ਲਾਈਨ ਦਾ ਫਿਰ ਆਪਦਾ ਮੀਨਿੰਗ ਪੂਰਾ ਹੋ ਜਾਂਦਾ। The term comes from the French verse libre. French verse libre ਵਿੱਚੋਂ ਇਹ free verse ਆਇਆ word. It became popular in English poetry in the early 20th century. 20th century ਦੇ ਸ਼ੁਰੂ ਦੇ ਵਿੱਚ ਹੀ free verse ਜਿਹੜੀ ਹੈ ਉਹ ਪਪੂਲਰ ਹੋ ਗਈ ਸੀ ਇੰਗਲਿਸ਼ ਪੋਇਟਰੀ ਵਿੱਚ। ਹੁਣ ਐਗਜ਼ਾਮਪਲਸ ਹੈਗੀਆਂ free verse ਦੀਆਂ। The Red Wheelbarrow by William Carlos William. Then The Love Song of J. Alfred Prufrock, ਇਹ ਪੂਰੀ ਪੋਇਮ ਦਾ ਨਾਮ ਹੈ। ਇਹ ਕਿਹਨੇ ਲਿਖੀ ਹੈ? T.S. Eliot ਨੇ। ਇਹ ਵੀ ਇੱਕ ਫ੍ਰੀ ਵਰਸ ਪੋਇਮ ਹੈ। I carry ਫ੍ਰੀ ਵਰਸ ਹੈ, ਪੋਇਮ ਨਹੀਂ ਕਵਾਂਗੇ ਨਾਲ ਬਿਕਾਜ਼ ਵਰਸ ਦਾ ਆਪਣਾ ਹੀ ਮੀਨਿੰਗ ਪੋਇਮ ਹੁੰਦਾ ਹੈ, ਸੋ ਇਹ ਫ੍ਰੀ ਵਰਸ ਹੈ। I carry your heart with me by E. Cummings. ਸੋ ਇਹ ਵੀ ਪੋਇਮ ਜਿਹੜੀ ਹੈ ਇੱਕ ਮਤਲਬ free verse ਹੈ। Free verse was attractive to poets. Poets ਕਿਉਂ ਲਿਖਦੇ ਸੀਗੇ, ਉਹਨਾਂ ਨੂੰ ਕਿਉਂ ਮਤਲਬ ਇੰਨੀ attractive ਲੱਗਣ ਲੱਗ ਗਈ 20th century ਦੇ starting ਵਿੱਚ ਜਿਹੜੇ poets ਸੀਗੇ? Because it lacked the restrictions and constraints imposed on poetry by meter and rhyme. Because ਨਾ ਤਾਂ ਇਹਦੇ ਵਿੱਚ meter ਦੇ rules ਉਹਨਾਂ ਨੂੰ follow ਕਰਨੇ ਪੈਂਦੇ ਸੀ ਔਰ ਨਾ ਹੀ rhyme scheme ਦੇ, ਸੋ ਉਹਨਾਂ ਨੂੰ ਇਸ ਚੀਜ਼ ਦਾ freedom ਸੀ। The poet himself determines the form his or her poem would take. Poet ਆਪਣੇ ਆਪ decide ਕਰਦਾ ਸੀ ਵੀ ਉਹਦੀ poem ਜਿਹੜੀ ਹੈ ਉਹਦਾ ਕੀ form ਹੋਊਗਾ। It still involves all elements that make up the form of a poem, including diction, stanza, rhythm, etc. ਇਹ ਨਹੀਂ ਸੀਗਾ ਕਿ ਇਸ poem ਦੇ ਵਿੱਚ ਇਹ ਸਭ ਮਤਲਬ ਚੀਜ਼ਾਂ ਨਹੀਂ ਸਨ। ਇਹ ਡਿਕਸ਼ਨ ਵੀ ਹੁੰਦਾ ਸੀ, ਵਰਡਸ ਵੀ ਸੀ, ਸਟੈਂਜਰਸ ਵੀ ਸੀ, ਰਿਦਮ ਵੀ ਸੀ, ਬਟ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਸੀ ਇਹਨਾਂ ਤੇ ਕੋਈ ਰਿਸਟ੍ਰਿਕਸ਼ਨ ਨਹੀਂ ਸੀ, ਕੋਈ ਰੂਲਸ ਇੰਪੋਜ਼ ਨਹੀਂ ਹੋਏ ਸੀ ਕਿ ਇਹਨਾਂ ਨੂੰ ਇਸ ਤਰ੍ਹਾਂ ਵਰਡਸ ਨੂੰ ਯੂਜ਼ ਕਰਨਾ ਹੈ, ਸਟੈਂਜਰਸ ਇੰਨੀਆਂ ਲਾਈਨਸ ਦੇ ਹੋਣੇ ਚਾਹੀਦੇ ਹੈ, ਦੈਨ ਰਾਈਮ ਸਕੀਮ ਹੋਣੀ ਚਾਹੀਦੀ ਹੈ, ਐਵੇਂ ਦਾ ਕੋਈ ਵੀ ਜਿਹੜਾ ਸੀਗਾ ਰੂਲ ਨਹੀਂ ਸੀ। ਇਟਸ ਜਸਟ that there are not any rules governing how they must be used.
ਡਿਕਸ਼ਨ ਸਟੈਂਜਾ ਐਵੇਂ ਦੀਆਂ ਚੀਜ਼ਾਂ ਜਿਹੜੀਆਂ ਸੀ ਉਹ ਜੋ ਪੋਇਮ ਵਿੱਚ ਹੁੰਦੀਆਂ ਫ੍ਰੀ ਵਰਸ ਵਿੱਚ ਵੀ ਹੁੰਦੀਆਂ ਸੀ, ਪਰ ਕੋਈ ਰੂਲਸ ਨਹੀਂ ਸੀਗੇ ਕਿ ਇਹਨਾਂ ਨੂੰ ਇਸ ਤਰ੍ਹਾਂ ਯੂਜ਼ ਕਰੋ ਉਸ ਤਰ੍ਹਾਂ ਯੂਜ਼ ਕਰੋ, ਜਿਵੇਂ ਟ੍ਰੈਡੀਸ਼ਨਲ ਨੋਰਮਸ ਪੋਇਟਰੀ ਦੇ ਸੀ। So we have done free verse. Now we will do the next literary term, that is haiku. The haiku, ek ta inu pronounce karna haiku. The haiku is a Japanese poetic form that consists of 3 lines with 5 syllables in the first and third lines and 7 syllables in the second line. ਹਾਈਕੂ ਜਿਹੜੀ ਹੈ ਪਹਿਲਾਂ ਤਾਂ ਇਹਦਾ ਓਰੀਜੀਨੇਟ ਹੋਈ ਸੀਗੀ ਜਾਪਾਨ ਦੇ ਵਿੱਚ ਇਹ ਪੋਇਟਰੀ ਫਾਰਮ ਆਫ ਪੋਇਟਰੀ। ਇਹਦੇ ਵਿੱਚ ਕੀ ਸੀ 3 ਲਾਈਨਾਂ ਹੁੰਦੀਆਂ ਹਾਈਕੂ ਪੋਇਮ ਦੇ ਵਿੱਚ। ਜਿਹੜੀ ਫਰਸਟ ਲਾਈਨ ਹੁੰਦੀ ਹੈ ਉਹਦੇ ਵਿੱਚ 5 ਸਿਲੇਬਲਸ ਹੁੰਦੇ ਹੈ, ਥਰਡ ਲਾਈਨ ਵਿੱਚ 5 ਸਿਲੇਬਲਸ ਹੁੰਦੇ ਹੈ, ਤੇ ਜਿਹੜੀ ਸੈਕਿੰਡ ਲਾਈਨ ਹੈ ਉਹਦੇ ਵਿੱਚ 7 ਸਿਲੇਬਲਸ ਹੁੰਦੀ ਹੈ। ਸੋ 5 plus 5 plus 7 ਕਿੰਨੇ ਹੋ ਗਏ ਟੋਟਲ ਪੂਰੀ ਪੋਇਮ ਦੇ ਵਿੱਚ there are 17 syllables. The form originated in Japan, but today people across the globe read and write haiku in many different languages. हाँ यही जापान ਵਿੱਚ ਸ਼ੁਰੂ ਹੋਈ ਸੀ, ਪਰ ਅੱਜ ਦੁਨੀਆ ਦੀ ਹਰੇਕ ਕੰਟਰੀ ਵਿੱਚ ਆਲਮੋਸਟ ਹਾਈਕੂ ਜਿਹੜੀ ਹੈ ਡਿਫਰੈਂਟ ਲੈਂਗੁਏਜਸ ਵਿੱਚ ਲਿਖੀ ਜਾਂਦੀ ਹੈ। One common theme explored by historical or modern haiku poets is seasonal changes. Modern ਤੇ ਜਿਹੜੇ traditional ਹੁੰਦੇ ਸੀਗੇ ਹਾਈਕੂ ਪੋਇਟਸ, ਉਹਨਾਂ ਵਿੱਚ ਇੱਕ ਚੀਜ਼ ਕਾਮਨ ਸੀ ਕਿ ਉਹ ਜਿਹੜਾ ਥੀਮ ਲੈਂਦੇ ਸੀ ਉਹ ਸੀਜ਼ਨਲ ਚੇਂਜਸ ਤੇ ਲੈਂਦੇ ਸੀ, ਕਿਸੇ ਨਾ ਕਿਸੇ ਸੀਜ਼ਨ ਬਾਰੇ ਲਿਖਦੇ ਸੀ। While traditional haiku adhere to a specific structure and subject matter, modern haiku often deviate from these rules to experiment with new formats and explore new subject matter. ਜਦੋਂ ਕਿ ਟ੍ਰੈਡੀਸ਼ਨਲ ਹਾਈਕੂ ਪੋਇਟਸ ਪੁਰਾਣੇ ਟਾਈਮ ਦੇ ਵਿੱਚ ਜਿਹੜੀਆਂ ਹਾਈਕੂ ਪੋਇਟਸ ਲਿਖੀਆਂ ਜਾਂਦੀਆਂ ਸੀਗੀਆਂ ਉਹਨਾਂ ਦੇ ਇੱਕ ਸਪੈਸੀਫਿਕ ਸਟਰਕਚਰ ਵੀ ਹੁੰਦਾ ਸੀ ਤੇ ਸਬਜੈਕਟ ਮੈਟਰ ਵੀ ਹੁੰਦਾ ਸੀ ਕਿ ਉਹਦੇ ਤੇ ਹੀ ਹਾਈਕੂ ਪੋਇਮਸ ਲਿਖੀਆਂ ਜਾਣਗੀਆਂ। ਪਰ ਮਾਡਰਨ ਹਾਈਕੂ ਜਿਹੜੀਆਂ ਉਹਦੇ ਵਿੱਚ ਪੋਇਟਸ ਕੀ ਹੈ ਉਹਨਾਂ ਨੇ ਹੁਣ ਉਹ ਰੂਲਸ ਨੂੰ ਫੋਲੋ ਨਹੀਂ ਕਰਦੇ, ਉਹਨਾਂ ਨੇ ਨਵੀਆਂ ਫਾਰਮਸ ਵਿੱਚ ਨਵੇਂ ਸਟਰਕਚਰਸ ਐਕਸਪੈਰੀਮੈਂਟ ਕੀਤੇ ਹੈ, ਨਵੇਂ ਸਟਰਕਚਰਸ ਦੇ ਵਿੱਚ ਹਾਈਕੂ ਲਿਖੀ ਹੈ ਤੇ ਸਬਜੈਕਟ ਮੈਟਰ ਵੀ ਡਿਫਰੈਂਟਲੀ ਹੈ। The poem focuses on a brief moment in time. वैसे हाइकू पोइम ਜਿਹੜੀ ਹੈ ਉਹ ਮਤਲਬ ਕਿਸੇ ਟਾਈਮ ਦੀ ਕਿਸੇ ਛੋਟੀ ਜਿਹੀ ਪਲ ਬਾਰੇ ਵੀ ਲਿਖੀ ਜਾ ਸਕਦੀ ਹੈ। For example, the poem The Light of a Candle by Joza Buzan, ਇਹਦੀ ਜਿਹੜੀ ਹੈਗੀ ਐਗਜ਼ਾਮਪਲ ਹੈ ਹਾਈਕੂ ਪੋਇਮ ਦੀ। The light of a candle is transferred to another candle spring twilight. ਇਹ ਪੋਇਮ ਹੈ। ਹੁਣ ਜਿਹੜੀ ਫਰਸਟ ਲਾਈਨ ਹੈ ਦ ਲਾਈਟ ਆਫ ਅ ਕੈਂਡਲ, ਇਹਦੇ ਵਿੱਚ ਇਹ ਫਰਸਟ ਲਾਈਨ ਹੈ, ਇਜ਼ ਟ੍ਰਾਂਸਫਰ ਟੂ ਅਨਦਰ ਕੈਂਡਲ, ਇਹ ਸੈਕਿੰਡ ਲਾਈਨ ਹੈ, ਐਂਡ ਸਪਰਿੰਗ ਟਵਾਈਲਾਈਟ ਜਿਹੜੀ ਉਹ ਥਰਡ ਲਾਈਨ ਹੈ। ਸੋ 3 ਲਾਈਨਸ ਦੀ ਹੁੰਦੀ ਹੈ ਹਾਈਕੂ ਪੋਇਮ। Excuse me. In this poem, the poet Joza Buzan compares a candle to the spring sky. ਇਸ poem ਦੇ ਵਿੱਚ ਉਹ ਕੀ ਕਰ ਰਿਹਾ ਹੈ poet ਇੱਕ candle ਨੂੰ spring season ਦੇ ਵਿੱਚ ਜਿਵੇਂ ਦਾ sky ਹੁੰਦਾ ਹੈ ਉਹਦੇ ਨਾਲ compare ਕਰ ਰਿਹਾ ਹੈ। ਸੋ ਇੱਕ ਮੂਮੈਂਟ ਸਿਰਫ ਇੱਕ ਪਲ ਬਾਰੇ ਉਹਨੇ ਇੱਕ poem ਲਿਖ ਦਿੱਤੀ ਹੈ and moreover ਇੱਕ spring season ਨੂੰ ਵੀ ਰੈਫਰ ਕੀਤਾ ਗਿਆ ਇਹਦੇ ਵਿੱਚ। That's all for today.